मसाला चाहिए होंगे हमेशा ही, उन्होंने मिल गया मसाला बम बन के इस वे जगह जगह पहुँच चुका। उन्होंने अपील जायज है, इनू खत्म कर दो, मिटा दो, डिलीट कर दो। बट उस माँ बाप ने भी पूछो भी बनाया किन्ने, ईमानदारी ने पहले तो सच ही बोलन, पहले ही गलत बनाया किन्ने है, फिर बनाया क्यों है, की लोड़ पै गई सी असी कि अपने परिवार की इज्जत नूं आपां आप ही नुमाइश च लैण दा। चलो बना भी लिया, पहला क्यों बनाया कोई गल नहीं, फिर तुसीं बना भी लिया कोई गल नहीं, हुण बनाउण तों बाद तुसीं उहनूं किसे एक नूं ते दित्ता है। वह पंजाबी बुढ़िया वाली गल हो गई, ले भैणे मैं तैनूं दसण लगी हां, तूं अगे ना दसी। जदों ऐसी चीज़ पहलां बनी, AI द्वारा बनी या परसनली बनी, आप बनाई आपां बना ली, फिर आपां उहनूं फोन च रख लिया, किसी तरीके उन्हें बाहर कढ़ता, किसी एक नूं या दो नूं, किसी एक नूं भी देती तो लखां च पहुँचते हैं सकिंट लगे दो, हुण आपां क्यों रोने हैं। जे अगर उन्होंने बना ली वीडियो उन्हां तक पहुँच किवें गई, अगर जे किसी ने वायरल करती, किसी नूं भेजी हुई है, जां फिर किसी ने फोन दे विच चोरी कर ली, क्योंकि आम तौर पर अजिहा डाटा तो लॉक करके रखता बंदा कि कोई अजिहे लॉक लभ ली उस दे विच प्राइवेट कर दी है कि किसी नूं पता ना लगे, घरदिआं दे हत्थ विच ना जाए। कि लगता किसी नूं भेजी है जान के? तो मेरे दोवें फोनों का लॉक नहीं, तुहानूं पता। हाँ, कॉल आएगी तुसीं अटेंड कर सकते हो, कर नहीं तुसीं सकते। इहदा मतलब जे लॉक दस्सिया मैं तुहानूं तो तुहाडा मेरा कोई खास रिश्ता ही होना है। IPC दीआं धरावां किते किते ते लग सकते? देखो जी, बनाने वाले तो सब तो पहले लगेगी प्रोनोग्राफी नूं बनाउणा, ये प्रोनोग्राफी कैटेगरी च आउंदा, बनाया गया तो फिर प्रमोट किया गया। सो प्रोनोग्राफी फिर वूमेन की एक मर्यादा भंग किया गया, एक औरत नूं गंदे तरीके नाल दिखाया गया, जिस पोज च बैठी है या उहदे नाल जो भी उस वेले घर व्यवहार हो रहा है, दैट इज़ रोंग। फिर उस तो बाद इनडिसेंट रीप्रजेंटेशन ऑफ वूमन एक्ट की धारा 3 है। फिर जे मान लो चोरी हो गए, अगे कोई समान विके तो उस 109 की धारा आती है, या कॉमन इंटेंशन 120 भी आती है, क्रिमिनल कॉन्सपिरेसी 120 भी आती है, कॉमन इंटेंशन 34 आती है, और कई सारिया धारावान ने भी जिद IT एक्ट लगेगा वो धारा च किसी यहोजे मटीरियल प्रोनोग्राफी बनाना, सर्कुलेट करना, और वो सारा मतलब पाप है, गलत है, और सजावा काफ़ी हैवी ने। कि हो सकता है किस तरीके भी परिवार को भी कोई अजि चीज़ ना झलनी पवे, अजिहा कदम ना चुकना पवे आने वाले समय? तुम कंप्लेनर बन जाओ, तुम पा दो कि मेरे तक वीडियो पहुंची है, बड़ी अश्लील है, घटिया फाहियात है, ISS कानून की धारा का उलंघन है, तो परचा दर्ज करो, तो तुम फैसला करो ना, बन जाओ, बन सकते हो। एनीबडी कैन, कोई भी मेरा दर्शक वेख रहा वो बन सकता है कंप्लेनेंट, और वो कंप्लेंट पर परचा दर्ज 100% होएगा, ये मैं गरंटी लेना, और वो मैं केस मुफ्त लड़न को तैयार हाँ। कि मैं चलाक हाँ, तो मैं चतर भी हाँ, तो मैं स्मार्ट बनने की कोशिश कर रहा, नहीं बचता, नहीं होंगे। कानून पट्टी जरूर अखा तो बनी है, पर पट्टी बन के भी वो तकड़ी सीधी है। पंजाबी लोक चैनल के नाल तुसी जुड़े हो, मैं तुहाडे नाल जगसीर सिंह। बीते दिनों दे विच जिस तरीके दे नाल एक कपल की वीडियो सोशल मीडिया के उत्ते वायरल होंदी है, तो कई लोग जाने अनजाने दे विच उस वीडियो नूं एक दूजे नाल सांझा भी करते हैं, पर कानूनन तौर पर अगर जे देखा जाए उस वीडियो अगर जो कोई स्टोर करके रखता है अगे नहीं भेजता तो उस दे उत्ते कोई अजिही कानूनी कार्रवाई नहीं की जाएगी। अगर जो कोई अगे ऑनलाइन जनतक करता है, कितने पाँदा है सोशल मीडिया के उत्ते, तो उस दे उत्ते कानूनन कार्रवाई होएगी। इसनों असी जानने के लिए वकील दे कोल पहुंचे हुए हैं, जो कि सुनील मलन जी ने, हरियाणा पंजाब एंड हरियाणा हाई कोर्ट दे, ता इन्हां तो समझने की कोशिश करांगे इस मसले दे विच एक की चीज़ है, क्योंकि जे अगर वीडियो बन गई सोशल मीडिया के उत्ते वायरल कर दी गई, इस दे विच कौन गुनहगार है, किहदे किहदे उत्ते कार्रवाई होनी चाहिए है, तो अजिहां चीज़ां नूं किवें रोकिया जा सकदा, असी गलबात करांगे। सुनील जी, किवें देखते हो जिहड़ी इह वीडियो वायरल हुई है? परिवार तो पहले ही कह रहा है कि जिस तरीके वीडियो होगी भवें असली है नकली है, असीं इस ते नहीं गल करांगे, कहिंदे डिलीट कर दो जिथे भी हैगी है, नहीं तो कानूनन तौर पर कार्रवाई होएगी। पहली गल तो पब्लिक नूं मसाला चाहिए होंदा हमेशा ही, उन्होंने मिल गया मसाला बम बन के इस वेले जगह जगह पहुँच चुका है, करोड़ां लखां फोनों च पहुँच चुका होएगा। सो उन्हां दी अपील जायज है, इनू खत्म कर दो, मिटा दो, डिलीट कर दो। बट उस माँ बाप ने भी पूछो भी बनाया किन्ने, ईमानदारी ने पहले तो सच ही बोलन,
पहले गल तो बनाया किन्ने है, फिर बनाया क्यों है, की लोड़ पै गई सी ऐसी कि अपने परिवार की इज्जत नूं आपां आप ही नुमाइश च लैण दा। चलो बना भी लिया, पहला क्यों बनाया कोई गल नहीं, फिर तुसीं बना भी लिया कोई गल नहीं, हुण बनाउण तों बाद तुसीं उहनूं किसी एक नूं तां दित्ता है। वो पंजाबी बुढ़िया वाली गल हो गई, ले भैणे मैं तैनूं दसण लगी हां तूं अगे ना दसी। ਉਹੀ ਗੱਲ ਕਿ ਕਿਸੇ ਦੇ ਢਿੱਡ 'ਚ ਗੱਲ ਨਹੀਂ ਪੈਦੀ ਅੱਗੇ ਪਹੁੰਚ ਜਾਂਦੀ, ਅਤੇ ਇਹ ਉਹ ਤਾਂ ਗੱਲ ਹੁੰਦੀ ਹੈ, ਇਹ ਤਾਂ ਮਸਾਲਾ ਹੈ। ਇਹ ਵੇਖਣ ਨੂੰ ਤਾਂ ਸਾਡੀ ਜਨਤਾ ਵੈਸੇ ਹੀ ਦੁਖੀ ਹੋਈ ਕਿ ਦੁਖੀ ਨਹੀਂ ਪਰੇਸ਼ਾਨ ਪਈ ਹੈ ਕਿ ਇਹੋ ਜਿਹਾ ਕੁਛ ਵੀ ਲੱਭੇ। ਅਤੇ ਜਦੋਂ ਐਸੀ ਚੀਜ਼ ਪਹਿਲਾਂ ਬਣੀ, AI ਦੁਆਰਾ ਬਣੀ ਜਾਂ ਪਰਸਨਲੀ ਬਣੀ, ਆਪ ਬਣਾਈ ਆਪਾਂ ਬਣਾ ਲਈ, ਫਿਰ ਆਪਾਂ ਉਹਨੂੰ ਫੋਨ 'ਚ ਰੱਖ ਲਿਆ, ਕਿਸੇ ਤਰੀਕੇ ਉਹਨੂੰ ਬਾਹਰ ਕੱਢਤਾ, ਕਿਸੇ ਇੱਕ ਨੂੰ ਜਾਂ ਦੋ ਨੂੰ, ਕਿਸੇ ਇੱਕ ਨੂੰ ਵੀ ਦੇ ਦਿੱਤੀ ਤਾਂ ਲੱਖਾਂ 'ਚ ਪਹੁੰਚਦੇ ਹਾਂ, ਸਕਿੰਟ ਲੱਗੇ ਦੋ, ਹੁਣ ਆਪਾਂ ਕਿਉਂ ਰੋਂਦੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ, ਪਹਿਲੀ ਗੱਲ ਤਾਂ ਇਹੋ ਜਿਹੇ ਕੰਮ ਕਰਨੇ ਨਹੀਂ ਚਾਹੀਦੇ। ਸੋ ਇਹਦੇ 'ਚ ਜੇ ਮੈਂ ਕਾਨੂੰਨੀ ਪੱਖ ਲਵਾਂ ਤਾਂ ਬਣਾਉਣ ਵਾਲਾ ਵੀਡੀਓ ਸਭ ਤੋਂ ਪਹਿਲਾਂ ਗੁਨਾਹਗਾਰ ਹੈ, ਚਾਹੇ ਉਹਨੇ ਐਡਿਟ ਕਰਕੇ ਬਣਾਈ ਜਾਂ ਅਸਲੀ ਬਣਾਈ। ਉਹਨੂੰ ਬਣਾਉਣ 'ਚ IT ਐਕਟ ਦੇ ਵਿੱਚ ਸਰਕੂਲੇਟ ਹੋਈ ਅਤੇ IT ਐਕਟ ਲੱਗ ਗਿਆ। ਬਣਾਉਣ 'ਚ ਜਿਹੜੀ ਅਸ਼ਲੀਲ ਵੀਡੀਓ ਬਣਾਈ, ਇੱਕ ਔਰਤ ਨੂੰ ਗਲਤ ਤਰੀਕੇ ਨਾਲ ਪ੍ਰਜੈਂਟ ਕੀਤਾ, ਪਬਲਿਕ ਵੱਲੋਂ ਕੰਪਲੇਂਟ, ਈਵਨ ਮੈਂ ਵੀ ਜੇ ਕੰਪਲੇਂਟ ਪਾਵਾਂ ਤਾਂ ਓਰੀਜਨੇਟਰ ਆਫ ਦਾ ਵੀਡੀਓ ਦੇ ਉੱਤੇ ਪਰਚਾ ਹੋਏਗਾ ਜਿਹਨੇ ਬਣਾਈ ਹੈ। ਸੋ ਇਨਡੀਸੈਂਟ ਰੀਪ੍ਰਜੈਂਟੇਸ਼ਨ ਆਫ ਵੂਮਨ, ਇੱਕ ਔਰਤ ਨੂੰ ਗਲਤ ਤਰੀਕੇ ਨਾਲ ਸ਼ੋਅ ਕਰਨਾ, ਉਹਦੇ ਪ੍ਰਾਈਵੇਟ ਪਾਰਟਸ ਦਿਖਾਉਣੇ, ਉਹ ਜੁਰਮ ਹੋ ਗਿਆ। ਔਰਤ ਦੀ ਮਰਿਆਦਾ ਨੂੰ ਭੰਗ ਕਰਨਾ 354 ਲੱਗ ਗਈ। ਸੋ ਇਸ ਤਰ੍ਹਾਂ ਦੇ ਕਈ ਸਾਰੇ ਹੋਰ ਐਕਟ ਜਿਹੜੇ IT ਦਾ ਦੱਸ ਹੀ ਚੁੱਕਾ ਮੈਂ। ਸੋ ਇਹ ਸਾਰੇ ਐਕਟ ਨੇ ਬਣਾਉਣ ਵਾਲੇ ਤੇ। ਤੁਸੀਂ ਕਿਹਾ ਫੋਨ 'ਚ ਜੇ ਰੱਖੀ ਹੈ ਫਿਰ ਜੁਰਮ ਨਹੀਂ, ਗਲਤ ਕਿਹਾ ਤੁਸੀਂ। ਜੇ ਤੁਸੀਂ ਫੋਨ 'ਚ ਵੀ ਰੱਖੀ ਹੈ ਔਰ ਤੁਹਾਡੇ ਕੋਲ ਉਹਦੀ ਅਥਾਰਟੀ ਨਹੀਂ, ਮੈਂ ਵਕੀਲ ਹਾਂ, ਮੇਰੇ ਕੋਲ ਬਤੌਰ ਓਪੀਨੀਅਨ ਜੇ ਕੋਈ ਲੈਣ ਆਇਆ, ਈਵਨ ਤੁਸੀਂ ਵੀ ਆਓਗੇ ਲੈਣ, ਤੁਸੀਂ ਮੈਨੂੰ ਜੇ ਵੀਡੀਓ ਦਿੰਦੇ ਹੋ, ਮੈਂ ਆਪਣੇ ਫੋਨ 'ਚ ਜੇ ਰੱਖਦਾ ਔਰ ਉਹਨੂੰ ਲੌਕ 'ਚ ਰੱਖਦਾ, ਸੇਵ ਕਰਕੇ ਰੱਖਦਾ, ਵਿਦ ਅਥੋਰਿਟੀ ਰੱਖਦਾ, ਮੇਰੇ ਕੋਲ ਅਥੋਰਿਟੀ ਉਹਨੂੰ ਰੱਖਣ ਦੀ। ਤੁਸੀਂ ਜਰਨਲਿਸਟ ਹੋ, ਤੁਸੀਂ ਆਪਣੇ ਕੋਲ ਬਤੌਰ ਅਥੋਰਿਟੀ ਰੱਖ ਸਕਦੇ ਹੋ, ਬਟ ਤੁਹਾਡੇ ਕੋਈ, ਮੈਂ ਤੁਹਾਡੇ ਕੋਲ ਮੰਗੀ ਵੀ ਸੀ, ਤੁਸੀਂ ਕਿਹਾ ਨਹੀਂ ਸਰ ਮੈਂ ਆ ਕੇ ਦਿਖਾਊਂ। ਇਹ ਚੰਗੀ ਗੱਲ ਹੈ, ਮੈਨੂੰ ਖੁਸ਼ੀ ਹੋਈ ਵੇਖ ਕੇ ਕਿ ਵੀਰ ਹੋਣਾ ਨੇ ਇਸ ਚੀਜ਼ ਦਾ ਧਿਆਨ ਰੱਖਿਆ ਕਿ ਸਾਡੇ ਕੋਲੋਂ ਗਲਤੀ ਨਾਲ ਵੀ ਗਲਤ ਨਾ ਹੋਵੇ। ਸੋ ਇਹ ਚੰਗੇ ਅਸੂਲ ਨੇ ਲਾਈਫ ਦੇ, ਇੱਕ ਚੰਗੇ ਬੰਦੇ ਦੀ ਨਿਸ਼ਾਨੀ ਹੈ। ਅਤੇ ਮੈਂ ਵੀ ਇਤਰਾਜ਼ ਨਹੀਂ ਜਿਤਾਇਆ ਵੀ ਠੀਕ ਹੈ, ਮੇਰਾ ਵੀ ਸਬਜੈਕਟ ਓਨਾ ਹੀ ਹੈ ਕਿ ਮੈਂ ਲਾਅ ਪੁਆਇੰਟ ਦੱਸਣਾ, ਮੈਂ ਵੀਡੀਓ ਵੇਖ ਕੇ ਕੋਈ ਸਵਾਦ 'ਤੇ ਲੈਣਾ ਨਹੀਂ। ਸੋ ਉਸ ਪਰਿਵਾਰ ਨੇ ਦੀ ਅਪੀਲ ਵੈਸੇ ਤਾਂ ਜੈਨੂਨ ਹੈ, ਬਟ ਪਰਿਵਾਰ ਇਹ ਜ਼ਰੂਰ ਸੋਚੇ ਕਿ ਆਪਾਂ ਕਿਉਂ ਇਹ ਕੰਮ ਕੀਤਾ ਜਾਂ ਹੋਣ ਦਿੱਤਾ। ਔਰ ਪਹਿਲਾਂ ਬਿਆਨ ਆਉਂਦੇ ਨੇ ਕਿ AI ਨੇ ਬਣਾਈ ਹੈ, ਫਿਰ ਬਿਆਨ ਆਉਂਦੇ ਨੇ ਕਿ ਜਿਹਦੇ ਕੋਲ ਜਿੱਦਾਂ ਵੀ ਹੈਗੇ ਉਹਨੂੰ ਡਿਲੀਟ ਕਰ ਦੇ। ਔਰ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਜ਼ਰੂਰ ਕਰੂੰਗਾ ਕਿ ਜਿਹਨੇ ਬਣਾਈ ਆ ਉੱਤੇ ਪਰਚਾ ਜ਼ਰੂਰ ਕਰੇ ਔਰ ਇਹ ਪਬਲਿਕ ਕਰੇ ਕਿ ਹਾਂਜੀ ਸਾਨੂੰ ਸੋਰਸ ਲੱਭ ਗਿਆ ਕਿ ਬਣਾਈ ਕਿੰਨੇ ਸੀ ਔਰ ਅਸੀਂ ਉਹਦਾ ਔਰ ਫਿਰ ਉਹਨੇ ਸਰਕੂਲੇਟ ਕਿਹਨੂੰ ਕੀਤੀ, ਫਸਟ ਟੱਚ ਪੁਆਇੰਟ ਕਿਹੜਾ ਸੀ। ਜਿੱਥੇ ਤੱਕ ਕਿਸੇ ਆਪਣੇ ਇੰਪਲੋਈ ਦਾ ਨਾਂ ਲੈਂਦਾ ਉਹਦਾ ਵੀ ਮੈਂ ਮੈਸੇਜ ਪੜ੍ਹਿਆ ਕਿ ਮੈਨੂੰ 20,000 ਰੁਪਇਆ ਦੇ ਦਿਓ। ਹੁਣ ਪਤਾ ਨਹੀਂ ਉਹ ਸੱਚਾ ਝੂਠਾ, ਉਹਨੇ ਬਣਾਈ ਜਾਂ ਨਹੀਂ ਬਣਾਈ, ਉਹਨੇ ਸਰਕੂਲੇਟ ਕੀਤੀ ਨਹੀਂ ਕੀਤੀ, ਜੇ ਉਹਦੇ ਕੋਲ ਵੀ ਗਈ ਤਾਂ ਫਿਰ ਕਿਵੇਂ ਚੱਲ ਗਈ, ਇਹ ਵੀ ਸੋਚਣ ਵਾਲੀ ਗੱਲ। ਇਹ ਵੀ ਹੋ ਸਕਦਾ ਕਿ ਅਗਰ ਜੇ ਵੀਡੀਓ ਉਹਨਾਂ ਨੇ ਬਣਾ ਲਈ, ਭਾਵੇਂ ਅਸਲੀ ਹੈ ਜਾਂ ਨਕਲੀ ਹੈ ਅਸੀਂ ਨਹੀਂ ਕਹਿੰਦੇ, ਇਹ ਜਾਂਚ ਦਾ ਵਿਸ਼ਾ, ਜੇ ਅਗਰ ਉਹਨਾਂ ਨੇ ਬਣਾ ਲਈ, ਇਹ ਵੀਡੀਓ ਉਹਨਾਂ ਤੱਕ ਪਹੁੰਚ ਕਿਵੇਂ ਗਈ, ਅਗਰ ਜੇ ਕਿਸੇ ਨੇ ਵਾਇਰਲ ਕਰਤੀ, ਕਿਸੇ ਨੂੰ ਭੇਜੀ ਹੋਈ ਹੈ ਜਾਂ ਫਿਰ ਕਿਸੇ ਨੇ ਫੋਨ ਦੇ ਵਿੱਚ ਚੋਰੀ ਕਰ ਲਈ, ਕਿਉਂਕਿ ਆਮ ਤੌਰ 'ਤੇ ਅਜਿਹਾ ਡਾਟਾ ਤਾਂ ਲੌਕ ਕਰਕੇ ਰੱਖਦਾ ਬੰਦਾ ਕਿ ਕੋਈ ਅਜਿਹੇ ਲੌਕ ਲੱਭ ਲਈ ਉਸ ਦੇ ਵਿੱਚ ਪ੍ਰਾਈਵੇਟ ਕਰਦੀ ਹੈ ਕਿ ਕਿਸੇ ਨੂੰ ਪਤਾ ਨਾ ਲੱਗੇ, ਘਰਦਿਆਂ ਦੇ ਹੱਥ ਵਿੱਚ ਨਾ ਜਾਵੇ। ਕੀ ਲੱਗਦਾ ਕਿਸੇ ਨੂੰ ਭੇਜੀ ਹੈ ਜਾਣ ਕੇ? ਦੇਖੋ ਮੈਂ ਹਾਲੇ ਓਪੀਨੀਅਨ ਨਹੀਂ ਦੇ ਸਕਦਾ, ਬਟ ਜੇ ਮੇਰੇ ਫੋਨ ਦਾ ਲੌਕ ਤੁਹਾਨੂੰ ਪਤਾ, ਦੱਸੋ ਮੈਂ ਤੁਹਾਨੂੰ ਹੁਣੇ ਦੋਵੇਂ ਫੋਨ ਹੁਣ ਤੁਹਾਨੂੰ ਹੀ ਫੜਾਏ ਸੀ ਅਤੇ ਮੇਰੇ ਦੋਵੇਂ ਫੋਨਾਂ ਦਾ ਲੌਕ ਨਹੀਂ ਤੁਹਾਨੂੰ ਪਤਾ। ਹਾਂ ਕਾਲ ਆਏਗੀ ਤੁਸੀਂ ਅਟੈਂਡ ਕਰ ਸਕਦੇ ਹੋ, ਕਰ ਨਹੀਂ ਤੁਸੀਂ ਸਕਦੇ। ਸੋ ਇਹਦਾ ਮਤਲਬ ਜੇ ਲੌਕ ਦੱਸਿਆ ਮੈਂ ਤੁਹਾਨੂੰ ਤਾਂ ਤੁਹਾਡਾ ਮੇਰਾ ਕੋਈ ਖਾਸ ਰਿਸ਼ਤਾ ਹੀ ਹੋਣਾ, ਔਰ ਜਦੋਂ ਮੈਨੂੰ ਪਤਾ ਹੋਏਗਾ ਕਿ ਮੇਰੇ ਫੋਨ 'ਚ ਕੁਛ ਮਟੀਰੀਅਲ ਪਿਆ ਤਾਂ ਮੈਂ ਫਿਰ ਵੀ ਤੁਹਾਨੂੰ ਫੋਨ ਜੇ ਦੱਸ ਰਿਹਾ। ਔਰ ਅੱਜ ਕੱਲ੍ਹ ਲੋਕ ਇੰਨੇ ਕੁ ਸਮਝਦਾਰ ਨੇ, ਪਹਿਲਾਂ ਫੋਨ ਦਾ ਲੌਕ ਲਾਉਂਦੇ ਨੇ, ਗੈਲਰੀ ਦਾ ਲੌਕ ਲਾਉਂਦੇ ਨੇ, ਵਟਸਐਪ ਦਾ ਲੌਕ ਲਾਉਂਦੇ ਨੇ, ਕਈ ਸਾਰੇ ਲੌਕ ਲਾਉਂਦੇ ਨੇ, ਔਰ ਖਾਸ ਕਰਕੇ ਐਪਲ ਵਰਗੇ ਫੋਨ 'ਚ ਤਾਂ ਫੇਸ ID ਲਾਉਂਦੇ ਨੇ ਕਿ ਖੁੱਲ੍ਹੇ ਹੀ ਨਾ। ਮੇਰੀ ਵਾਈਫ ਦਾ ਫੋਨ ਮੇਰੇ ਮੂੰਹ ਨਾਲ ਨਹੀਂ ਖੁੱਲ੍ਹਦਾ ਕਿਉਂਕਿ ਫੇਸ ID ਇੱਕੋ ਲੱਗਦੀ, ਦੋ ਨਹੀਂ ਲੱਗਦੀਆਂ। ਇਹ ਵੀ ਯਾਦ ਰੱਖੋ, ਫੋਨ ਦੇ ਵਿੱਚ ਫੀਚਰ ਨੇ ਕਿ ਫੇਸ ID ਇੱਕੋ ਹੀ ਲੱਗਣੀ ਹੈ, ਜੇ ਮੈਂ ਆਪਣੀ ਲਾ ਲੂੰਗਾ ਤਾਂ ਵਾਈਫ ਦੀ ਨਹੀਂ ਲੱਗਣੀ, ਵਾਈਫ ਦੀ ਲਾ ਦੂੰਗਾ ਤਾਂ ਮੇਰੀ ਲੱਗਣੀ। ਹਾਂ ਗਿਣਤੀ ਵਾਲਾ ਪਾਸਵਰਡ ਅਤੇ ਜਾਂ ਉਹ ਪੈਟਰਨ ਵਾਲਾ ਪਾਸਵਰਡ ਜਿਹਨੂੰ ਪਤਾ ਉਹ ਖੋਲ੍ਹ ਸਕਦਾ। ਸੋ ਸੇਫਟੀ ਇੱਥੋਂ ਤੱਕ ਫੋਨਾਂ ਦੀ ਆ ਚੁੱਕੀ ਹੈ, ਇਹਦਾ ਮਤਲਬ ਕਿਸੇ ਕੋਈ ਖਾਸ ਨੂੰ ਦਿੱਤਾ ਹੋਊਗਾ ਨੰਬਰ ਜਾਂ ਪਾਸਵਰਡ ਤੇ ਖੁੱਲ੍ਹਿਆ ਹੋਊਗਾ। ਕਿਹੜੀਆਂ ਕਿਹੜੀਆਂ ਹੁਣ IPC ਦੀਆਂ ਧਾਰਾਵਾਂ ਲੱਗ ਸਕਦੀਆਂ ਨੇ, ਭਾਵੇਂ ਬਣਾਈ ਹੈ
ਭਾਵੇਂ ਵਾਇਰਲ ਕੀਤਾ ਭਾਵੇਂ ਹੁਣ ਵੀ ਜਿਹੜੇ ਸੋਸ਼ਲ ਮੀਡੀਆ ਤੇ ਕਈ ਟ੍ਰੋਲ ਕਰ ਰਹੇ ਨੇ ਉਹਨਾਂ ਨੂੰ ਉਹ ਕਹਿ ਰਹੇ ਨੇ ਕਿ ਅਸੀਂ ਇਸ ਤਰੀਕੇ ਨਾਲ ਮਾਤਮ ਛਾ ਗਿਆ ਘਰ ਦੇ ਵਿੱਚ ਇਹ IPC ਦੀਆਂ ਧਰਾਵਾਂ ਕਿਤੇ ਕਿਤੇ ਤੇ ਲੱਗ ਸਕਦੀਆਂ ਦੇਖੋ ਜੀ ਬਣਾਉਣ ਵਾਲੇ ਤੇ ਸਭ ਤੋਂ ਪਹਿਲਾਂ ਲੱਗੇਗੀ ਪ੍ਰੋਨੋਗ੍ਰਾਫੀ ਨੂੰ ਬਣਾਉਣਾ ਇਹ ਪ੍ਰੋਨੋਗ੍ਰਾਫੀ ਕੈਟਾਗਰੀ 'ਚ ਆਉਂਦਾ ਬਣਾਇਆ ਗਿਆ ਤਾਂ ਫਿਰ ਪ੍ਰਮੋਟ ਕੀਤਾ ਗਿਆ ਸੋ ਪ੍ਰੋਨੋਗ੍ਰਾਫੀ ਫਿਰ ਵੂਮੈਨ ਦੀ ਇੱਕ ਮਰਿਆਦਾ ਨੂੰ ਭੰਗ ਕੀਤਾ ਗਿਆ ਇੱਕ ਔਰਤ ਨੂੰ ਗੰਦੇ ਤਰੀਕੇ ਨਾਲ ਦਿਖਾਇਆ ਗਿਆ ਉਹ ਜਿਸ ਪੋਜ਼ 'ਚ ਬੈਠੀ ਹੈ ਜਾਂ ਉਹਦੇ ਨਾਲ ਜੋ ਵੀ ਉਸ ਵੇਲੇ ਕਾਰ ਵਿਹਾਰ ਹੋ ਰਿਹਾ ਦੈਟ ਇਜ਼ ਰੋਂਗ ਫਿਰ ਉਸ ਤੋਂ ਬਾਅਦ ਇਨਡੀਸੈਂਟ ਰੀਪ੍ਰਜੈਂਟੇਸ਼ਨ ਆਫ ਵੂਮੈਨ ਐਕਟ ਦੀ ਧਾਰਾ 3 ਹੈ ਫਿਰ ਜੇ ਮੰਨ ਲਓ ਚੋਰੀ ਹੋ ਕੇ ਅੱਗੇ ਕੋਈ ਸਮਾਨ ਵਿਕੇ ਤਾਂ ਉਹਦੇ 109 ਦੀ ਧਾਰਾ ਆਉਂਦੀ ਹੈ ਜਾਂ ਕਾਮਨ ਇੰਟੈਂਸ਼ਨ 120 ਵੀ ਆਉਂਦੀ ਹੈ ਕ੍ਰਿਮੀਨਲ ਕੌਨਸਪੀਰੇਸੀ 120 ਵੀ ਆਉਂਦੀ ਹੈ ਕਾਮਨ ਇੰਟੈਂਸ਼ਨ 34 ਆਉਂਦੀ ਹੈ ਔਰ ਕਈ ਸਾਰੀਆਂ ਧਾਰਾਵਾਂ ਨੇ ਵੀ ਜਿਹਦੇ ਵਿੱਚ IT ਐਕਟ ਲੱਗੇਗਾ ਉਹਦੇ ਧਾਰਾ 'ਚ ਕਿਸੇ ਇਹੋ ਜਿਹੇ ਮਟੀਰੀਅਲ ਨੂੰ ਪ੍ਰੋਨੋਗ੍ਰਾਫੀ ਬਣਾਉਣਾ ਸਰਕੂਲੇਟ ਕਰਨਾ ਔਰ ਉਹ ਸਾਰਾ ਮਤਲਬ ਪਾਪ ਹੈ ਗਲਤ ਹੈ ਔਰ ਉਹਦੇ ਵਿੱਚ ਸਜ਼ਾਵਾਂ ਕਾਫੀ ਹੈਵੀ ਨੇ ਕੈਪੀਟਲ ਪਨਿਸ਼ਮੈਂਟ ਨੇ ਕੈਪੀਟਲ ਪਨਿਸ਼ਮੈਂਟ ਦਾ ਹੁੰਦਾ ਜਿਹਦੇ 10 ਸਾਲ ਤੋਂ ਵੱਧ ਦੀ ਸਜ਼ਾ ਜਾਵੇ ਸੋ ਇਹ ਸਾਰਾ ਕੁਝ ਹੈ ਔਰ ਮੈਂ ਤਾਂ ਵਾਰ ਵਾਰ ਰਿਕੁਐਸਟ ਕਰੂੰਗਾ ਪੁਲਿਸ ਪ੍ਰਸ਼ਾਸਨ ਅੱਗੇ ਜਿਹਨੇ ਬਣਾਈ ਹੈ ਉਹਨੂੰ ਸਭ ਤੋਂ ਪਹਿਲਾਂ ਜ਼ਰੂਰ ਫੜੋ ਕਿਉਂਕਿ ਚੋਰ ਦੀ ਮਾਂ ਫੜੋ ਚੋਰ ਤਾਂ ਫੜਿਆ ਜਾਏਗਾ ਇਸ ਦੇ ਵਿੱਚ ਇਹ ਵੀ ਹੁੰਦਾ ਕਿ ਜਿਸ ਤਰੀਕੇ ਨਾਲ ਅਗਰ ਜੇ ਕੋਈ ਸਜ਼ਾ ਹੋਏਗੀ ਧਾਰਾ ਲੱਗੇਗੀ ਕਿ ਜੁਰਮਾਨਾ ਵੀ ਹੋਏਗਾ 2 ਲੱਖ 3 ਲੱਖ 5 ਲੱਖ ਜਿਵੇਂ ਤੁਸੀਂ 10 ਲੱਖ ਦਾ ਜ਼ਿਕਰ ਕੀਤਾ ਡੈਫੀਨੇਟਲੀ ਕੋਰਟ ਜੁਰਮਾਨਾ ਵੀ ਲਾਉਂਦੀ ਹੈ ਹੁਣ ਇਹਦੇ 'ਚ ਡਿਪੈਂਡ ਕਰਦਾ ਵਿਕਟਮ ਕੌਣ ਹੈ ਵਿਕਟਮ ਨੂੰ ਮੁਆਵਜ਼ਾ ਵੀ ਮਿਲਦਾ ਉਹਦੇ ਵਿੱਚ ਪ੍ਰੋਵੀਜ਼ਨਸ ਹੈਗੀਆਂ ਨੇ ਇਹੋ ਜਿਹੇ ਕੇਸਾਂ 'ਚ ਜਿਹੜਾ ਰੇਪ ਵਿਕਟਮ ਹੁੰਦਾ ਜਾਂ ਕੋਈ ਇੱਦਾਂ ਦੇ ਤੇਜ਼ਾਬ ਵਾਲੇ ਵਿਕਟਮ ਹੁੰਦੇ ਨੇ ਉਹਨਾਂ ਲਈ ਮੁਆਵਜ਼ਾ ਸੈਟਲ ਹੈ ਪਰ ਮੁਆਵਜ਼ਾ ਸਿਰਫ ਇੱਕੋ ਕੰਡੀਸ਼ਨ 'ਤੇ ਮਿਲਦਾ ਕਿਉਂਕਿ ਮੁਆਵਜ਼ੇ 'ਚ ਵੀ ਲੋਕਾਂ ਨੇ ਮਿਸਯੂਜ਼ ਕਰਨਾ ਸ਼ੁਰੂ ਕਰਤਾ ਸੀ ਇੱਧਰ ਰੇਪ ਦਾ ਪਰਚਾ ਦਰਜ ਕਰਾਉਣਾ ਮੁੜ ਕੇ ਮੁਆਵਜ਼ਾ ਵੀ ਲੈ ਲੈਣਾ 3 ਲੱਖ 5 ਲੱਖ 7 ਲੱਖ ਰੁਪਈਆ ਉੱਧਰ ਜਾ ਕੇ ਰਾਜ਼ੀਨਾਮਾ ਕਰ ਲੈਣਾ ਕੋਰਟ ਕਹਿੰਦੀ ਵੀ ਜੇ ਤੁਸੀਂ ਰਾਜ਼ੀਨਾਮਾ ਕਰੋਗੇ ਤਾਂ ਅਸੀਂ ਤੁਹਾਡੇ ਕੋਲੋਂ ਜਾਂ ਤੁਸੀਂ ਹੋਸਟਾਈਲ ਹੋ ਜਾਓਗੇ ਕਿ ਗਵਾਹ ਮੁੱਕਰ ਜਾਏਗਾ ਤਾਂ ਫਿਰ ਅਸੀਂ ਤੁਹਾਨੂੰ ਕੋਈ ਮੁਆਵਜ਼ਾ ਨਹੀਂ ਦੇਣਾ ਤੋ ਫੈਸਲਾ ਆਉਣ ਦੇ ਬਾਅਦ ਹੀ ਮੁਆਵਜ਼ਾ ਮਿਲਦਾ ਅੱਜ ਕੱਲ੍ਹ ਔਰ ਵਿਕਟਮ ਨੂੰ ਮਿਲਦਾ ਪਰ ਜੇ ਮੰਨ ਲਓ ਵਿਕਟਮ ਦੀ ਵੀ ਕਨਾਮੈਂਸ ਇਹਦੇ 'ਚ ਸ਼ੋਅ ਹੁੰਦੀ ਹੈ ਵਿਕਟਮ ਤਾਂ ਹੈ ਹੀ ਕੋਈ ਨਹੀਂ ਖੈਰ ਅਤੇ ਜੇ ਲੱਗਾ ਕਿ ਉਸ ਪਰਿਵਾਰ ਨੇ ਆਪ ਹੀ ਵੀਡੀਓ ਬਣਾਈ ਔਰ ਉਹਦਾ ਸੋਰਸ ਲੱਭ ਜਾਂਦਾ ਅਤੇ ਖੈਰ ਐਕਸ਼ਨ ਜ਼ਿਆਦਾ ਵੱਡਾ ਹੋਏਗਾ ਔਰ ਬਚਾਅ ਮੁਸ਼ਕਲ ਹੋਏਗਾ ਔਰ ਹੋ ਸਕਦਾ ਜੇ ਪਰਿਵਾਰ ਕਹਿੰਦਾ ਵੀ ਇਸ ਚੀਜ਼ ਨੂੰ ਕਿਉਂਕਿ ਆਮ ਤੌਰ 'ਤੇ ਕਹਿੰਦੇ ਜਿਵੇਂ ਸਮਝੌਤੇ ਦੀ ਗੱਲ ਹੋ ਜਾਂਦੀ ਹੈ ਵੀ ਇਸ ਕੇਸ ਨੂੰ ਰਫਾ ਦਫਾ ਕੀਤਾ ਜਾਵੇ ਵੀਡੀਓ ਨੂੰ ਡਿਲੀਟ ਕੀਤਾ ਜਾਵੇ ਅਸੀਂ ਅੱਗੇ ਨਹੀਂ ਇਸ ਚੀਜ਼ ਨੂੰ ਚਲਾਉਣਾ ਚਾਹੁੰਦੇ ਕਿ ਹੋ ਸਕਦਾ ਕਿਸ ਤਰੀਕੇ ਨਾਲ ਵੀ ਉਹਨੂੰ ਪਰਿਵਾਰ ਨੂੰ ਵੀ ਕੋਈ ਅਜਿਹੀ ਚੀਜ਼ ਨਾ ਝੱਲਣੀ ਪਵੇ ਅਜਿਹਾ ਕਦਮ ਨਾ ਚੁੱਕਣਾ ਪਵੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੰਪਲੇਨਰ ਬਣ ਜਾਓ ਤੁਸੀਂ ਪਾ ਦਿਓ ਕਿ ਮੇਰੇ ਤੱਕ ਵੀਡੀਓ ਪਹੁੰਚੀ ਹੈ ਬੜੀ ਅਸ਼ਲੀਲ ਹੈ ਘਟੀਆ ਫਾਹਯਾਤ ਹੈ ISS ਕਾਨੂੰਨ ਦੀ ਧਾਰਾ ਦਾ ਉਲੰਘਣ ਹੈ ਅਤੇ ਪਰਚਾ ਦਰਜ ਕਰੋ ਅਤੇ ਤੁਸੀਂ ਫੈਸਲਾ ਕਰਿਓ ਨਾ ਬਣ ਜਾਓ ਬਣ ਸਕਦੇ ਹੋ ਐਨੀਬਡੀ ਕੈਨ ਕੋਈ ਵੀ ਮੇਰਾ ਦਰਸ਼ਕ ਵੇਖ ਰਿਹਾ ਉਹ ਬਣ ਸਕਦਾ ਹੈ ਕੰਪਲੇਨੈਂਟ ਔਰ ਉਹਦੀ ਕੰਪਲੇਂਟ 'ਤੇ ਪਰਚਾ ਦਰਜ 100% ਹੋਏਗਾ ਇਹ ਮੈਂ ਗਰੰਟੀ ਲੈਂਦਾ ਔਰ ਉਹਦੇ ਲਈ ਮੈਂ ਕੇਸ ਮੁਫਤ ਲੜਨ ਨੂੰ ਤਿਆਰ ਹਾਂ ਆ ਜਾਓ ਠੀਕ ਸੋ ਕਹਿਣ ਦਾ ਭਾਵ ਇਹ ਕਿ ਮੈਂ ਚਲਾਕ ਹਾਂ ਅਤੇ ਮੈਂ ਚਤਰ ਵੀ ਹਾਂ ਅਤੇ ਮੈਂ ਸਮਾਰਟ ਬਣਨ ਦੀ ਕੋਸ਼ਿਸ਼ ਕਰ ਰਿਹਾ ਨਹੀਂ ਬਚਦਾ ਨਹੀਂ ਹੁੰਦਾ ਕਾਨੂੰਨ ਪੱਟੀ ਜ਼ਰੂਰ ਅੱਖਾਂ 'ਤੇ ਬੰਨੀ ਹੈ ਪਰ ਉਹ ਪੱਟੀ ਬੰਨ ਕੇ ਵੀ ਉਹਦੀ ਤੱਕੜੀ ਸਿੱਧੀ ਹੈ ਤਰਾਜੂ ਐਂ ਤੁਲਿਆ ਇੱਕ ਪਾਸੇ ਪਾਕਸ ਪੋਸ ਉਹ ਕਹਿੰਦੇ ਨਾ ਪਾਕਸੂ ਵੀ ਬੰਨਿਆ ਪਾਸਕੂ ਬੰਨਿਆ ਦੂਜੇ ਪਾਸੇ ਕਾਨੂੰਨ ਦੀ ਫਿਰ ਵੀ ਉਹ ਥੱਲੜਾ ਕੰਡਾ ਵੀ ਹਿੱਲ ਜਾਏਗਾ ਨਾ ਤਾਂ ਵੀ ਤੱਕੜੀ ਬਰਾਬਰ ਹੈ ਕਿਉਂਕਿ ਅੱਖਾਂ 'ਤੇ ਤਾਂ ਪੱਟੀ ਬੰਨੀ ਹੈ ਕਿ ਮੈਂ ਔਰ ਕੰਨਾਂ ਦੇ ਨਾਲ ਹੈ ਕਿ ਮੈਂ ਕਿਸੇ ਨੂੰ ਵੇਖ ਕੇ ਬਾਇਸ ਨਾ ਹੋ ਜਾਵਾਂ ਇਹ ਮੇਰਾ ਰਿਸ਼ਤੇਦਾਰ ਹੋਵੇ ਅਤੇ ਮੈਂ ਇਹ ਨਾ ਹੋਵੇ ਕਿ ਇਹਦੇ ਹੱਕ 'ਚ ਫੈਸਲਾ ਦੇ ਜਾਂ ਸੋ ਕਾਨੂੰਨ ਸਭ ਲਈ ਬਰਾਬਰ ਹੈ ਮਜ਼ਾਕ ਨਾ ਸਮਝੋ ਉਹਨੂੰ ਔਰ ਲਾਠੀ ਆਵਾਜ਼ ਵੀ ਦਿੰਦੀ ਹੈ ਅਤੇ ਦੂਰ ਤੱਕ ਅਸਰ ਵੀ ਕਰਦੀ ਹੈ ਕਈ ਪੁਸ਼ਤਾਂ ਤੱਕ ਇਹਦਾ ਕਰਜ਼ ਚੁਕਾਉਣਾ ਪੈਂਦਾ ਕਾਨੂੰਨ ਨਾਲ ਖਿਲਵਾੜ ਨਹੀਂ ਕਰੀਦਾ ਔਰ ਮੈਂ ਇਹ ਸਲਾਹ ਦੇਵਾਂਗਾ ਉਸ ਪਰਿਵਾਰ ਨੂੰ ਪਹਿਲਾਂ ਕਹਾਂਗਾ ਕਿ ਪਹਿਲਾਂ ਸਿਦਕ 'ਚ ਆਵੇ ਮਹਾਰਾਜ ਦੀ ਬਾਣੀ ਦਾ ਪਾਠ ਕਰੋ ਥੋੜ੍ਹਾ ਜਿਹਾ ਆਪਣੇ ਦਿਮਾਗ ਨੂੰ ਠੰਡਾ ਕਰੋ ਉਹ ਸਾਡੀ ਭੈਣ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਉਸ ਬੱਚੇ ਦਾ ਖਿਆਲ ਕਰੋ ਸਟ੍ਰੈਸ 'ਚ ਮਾਂ ਦਾ ਦੁੱਧ ਵੀ ਜ਼ਹਿਰ ਬਣ ਜਾਂਦਾ ਸੋ ਉਸ ਸਟ੍ਰੈਸ 'ਚੋਂ ਬਾਹਰ ਆਓ ਉਸ ਬੱਚੇ ਦੀ ਖਾਤਰ ਬਾਹਰ ਆਓ ਜਿਹਨੂੰ ਵਿਚਾਰੇ ਨੂੰ ਦੁਨੀਆ 'ਚ ਪਤਾ ਹੀ ਨਹੀਂ ਕੀ ਹੋ ਰਿਹਾ ਸਾਡੇ ਪਰਿਵਾਰ ਨਾਲ ਸਾਡੇ ਘਰ ਨਾਲ ਔਰ ਜਿਹਨੇ ਵੀ ਗਲਤ ਕੀਤਾ ਉਹਨੂੰ ਪਤਾ ਅੰਦਰੋਂ ਕਿ ਮੈਂ ਕੀ ਕੀਤਾ ਔਰ ਇੱਕ ਸਲਾਹ ਮੈਂ ਬਾਕੀਆਂ ਨੂੰ ਦੇਣਾ ਚਾਹੁੰਦਾ ਇਨਸਾਨ ਹੋਣ ਦੇ ਨਾਤੇ ਕਿ ਮਰਿਆਦਾ ਮੁਤਾਬਕ ਜਿਹੜਾ ਕੰਮ ਜਿਸ ਜਗ੍ਹਾ ਲਈ ਬਣਿਆ ਉੱਥੇ ਹੀ ਕਰਿਆ ਕਰੋ ਉਹਦੀ ਮਰਿਆਦਾ 'ਚ ਹੀ ਉਹਦੀ ਫਿਰ ਸਿਦਕ ਹੈ ਉਹਦੀ ਮਰਿਆਦਾ 'ਚ ਹੀ ਉਹਦੀ ਤਰੱਕੀ ਹੈ ਉਹਦੀ ਮਰਿਆਦਾ 'ਚ ਹੀ ਲੋਕਾਂ ਦੀ ਸ਼ਾਬਾਸ਼ੀ ਹੈ ਸਾਨੂੰ
जे मान लो मैं शराब पीन दे हाथे बने भाजी पाठ करने लिए मंदिर गुरुद्वारे भी बने हैं, क्या आप ये काम उल्ट कर सकते हैं? जुत्तियां फैन गया ये मुँह बोलना भी मैनू पाप वर्गा लग्या, पर पब्लिक नू समझाने लई मैं बोलिया ये गल। सो ये मर्यादा दियाँ गल्लां ने, ठीक है मैं कहना शराब पीनी माड़ी चीज़ है, पर जे तुसी पींदे हो तो उस जगह पर जाके पियो, तो अपने अंदर रह के पियो। पी के मैं गुआंढियों का बुआ भी जाके खड़कावां तो पाप है ना मेरे लिए, मैं अपने घर बह के पियाँ पुट्ठा हो जावां फिर मैं अपनी जनानी नू कुटां भी पाप है, बच्चे नू गाला कड्डा बच्चा सहम जावे वह भी पाप है। मैं इंजॉयमेंट लई जे पीना या कुछ सेवन करा तो उन्हूं इंजॉयमेंट तक रहन देवां, अपने तक सीमित रहन देवां या अपने उस ग्रुप तक सीमित रहन देवां जिहड़ा उहदा हम सलाहकार है या हम मशवराकार है या हम प्याला है। हाँ मैं पाठ करन जाना सवेरे तो मेरे नाल वो मेरे यार जांदे ने, असीं रब कोलों चार गाणा सुन के आउंदे आ सानूं चंगा लगदा है, वह एक वक्री मर्यादा है। अं पार्क च जाने वो एक वक्रा ग्रुप है। सो जिहड़ा ग्रुप है जिथों तक का हैगा उत्थों तक की मर्यादा रखो, और पब्लिक एक चंगा सुनेहा दिओ हमेशा, तरक्की करन दी मेहनत करन दीआं गल्लां करो, और बहुत मेहनत करन तो बाद बड़े थोड़े जे पैसे बड़ा थोड़ा जिहा रिसोर्स पूरा हुंदा मशहूर होण लई कोई भी स्टैप करना, कोई पता नहीं कल नूं इहो जिहा भी चीज़ लभे बई लोग कल नूं पुछण या वेखण ही आउणगे जां सा बड़ा कुछ हो रहा दुनिया च, रब जाने हुण एक्सीडेंटल है ये प्लैंड है, ये तो पुलिस साडी बड़ी कारगर है, पुलिस साडी इनवैसटीगेट कर लेगी लभ लेगी। और मैं एक रिक्वेस्ट करूँगा हाथ जोड़ के बेनती करूँगा सरकार अगे भी तो पुलिस मुलाजमान अगे भी कि जेडे योजे लोग ने चाहे वह कमेंटा च गंदियां गालां कढ़न चाहे वह जे वीडियो बनाउण या किसी तरह के भी मीडिया का इस्तेमाल करके कोई गलत काम करन सोशल मीडिया से जाली आई डीज़ बनाउंदे ने उन्हां ते चंगी तरह शिकंजा खिंच लो, किसी की जरूरत नहीं पेगी वीर इनू अगे फारवर्ड करन दी। क्योंकि अज पता की है वो पांच सत्त हज़ार के फोन लेंदे ने लै के गलत काम किया उन्हें छप्पड़ सुट आए, पर उन्होंने ये बेवकूफ नूं नहीं पता कि सिम ते तुहाडा पिया सी IMI नंबर तो तुहाडा सिम नंबर लभ जाना, सिम तो तुसीं अपने फोन बंद कर लो कि रिश्तेदारों का नंबर लभ जाना, तो ट्रेस तुसीं हो जाना। जदों पुलिस ट्रेस करन ते आ गई तो बचा नहीं है, महाराणी पटियाला दे पैसे गवाचे सी 24 घंटिया च चोर फड़दे सी। एक सबक है कि यह ना सोचो कि असी बच जाएंगे, हाँ यह गल है कि पुलिस कोल होर बड़े काम ने तो इस करके बचा हो जाता है, पर काम गवाड़ा है, काम मर्यादा तो खिलाफ है, धर्म के खिलाफ है, इंसानियत के खिलाफ है, जात पात के खिलाफ है। कृपा करके यहोजे काम ना करया करो नहीं तो बहुत महंगे पैणगे। धन्यवाद, सत श्री अकाल। एडवोकेट सुनील मल्लन जी से गलबात की है, जिस तरीके इन्होंने दसिया कि कानूनन तौर पर कार्रवाई शुरुआत उतों ही होगी जिन्होंने वीडियो बनाई है, जे असली है तां जे अगर नकली है तो उसका भी पता लग जाएगा जिन्हें इसनों एडिट किया। पर आने वाले दिनों दे विच जिस तरीके इसकी बजीकी दे विच जांच की जा रही है क्योंकि किहड़े किहड़े बंदे इनवॉल्वमेंट सी कौन कौन सीगे उन्होंने चुकया जा रहा, तो इन्होंने कानूनन तौर पर पक्ष रखा कि ये चीज़ा हो सकदियां ने। इन्होंने बेनती भी की है कि इस तरीके जो भी चीज़ा ने आने वाले समय के उन्होंने बरीकी देख के चलना चाहिए। कैमरे से सहयोग दे सी शिवा।